सो दोस्तों आंगनबाड़ी सुपरवाइजर NTT 8393 PSTET CTET HTET इन्हां विद्यार्थियों वास्ते बहुत बहुत ज़्यादा महत्वपूर्ण अज्ज दे MCQ ने बाल विकास दे नाल संबंधित होणगे। सो दोस्तों आंगनबाड़ी ये जिहड़े NTT 8393 दे हैगे ने कैंडीडेट जिन्हां ने अप्लाई किया 21 नवंबर नूं पेपर हो रहा 21 नवंबर 2021 दे दिन एतवार नूं पेपर होण जा रहा। सो आस करते हैं भी तुहाडे जल्दी रोल नंबर आउण ते तुहाडा पेपर ये कंप्लीट होवे क्योंकि बहुत सारियां भर्तियां दे जिहड़े हैगे ने प्रोसैस जिहड़े ने विच ही रुके पए ने ते तुसीं थोड़ी हिम्मत भी रखदे आ कच्चे अध्यापक ने जिहड़े ओह जेकर पेपर दे सक दे दे देण मतलब उहनां दा पेपर जेकर हो जावे तां उह भर्ती नूं सिरे अगे लवा लैणगे। थोड़ी जी हिम्मत जरूर रखदे ने। भर्ती दे विच 8393 पोस्टां नेगियां गिनती लगभग मनी जी जा सकती है भी हैगी है 9510,000 के करीब बंदा जिहड़ा अप्लाई करन वाला है। सो इन्नी क जिहड़ी पोस्ट घटदी है इहनू भी पूरी करवा सकते ने कच्चे अध्यापक पेपर देन तो बाद हिम्मत नाल क्योंकि इन्हां ने मतलब इन्हां दा हैगा जिहड़ा की कह सकते हैं भी एकजुटता बहुत ज़्यादा हैगी। सो इहदा समा भी हैगा एकजुटता दिखाउण दा अगे पेपर तो बाद। सो आपां प्रश्नां दे नाल संबंधित गल करिए NTT 8393 दे बारे च आपां 21 तरीक तो बाद खुली गलबात सांझी करांगे। सो पहला प्रश्न है जी पहली जमात तो लैके पंजवीं जमात तक की सिक्ख्या केड़ी सिक्ख्या है। सो पहली जमात तो शुरू हो जाती है जिहड़ी सिक्ख्या पहली जमात तो अगे पंजवीं जमात तक चलती है। सो ये सिक्ख्या नूं केड़ी सिक्ख्या कहा जा सकता है ऑप्शनां दे विचों दसना है मुढ़ली सिक्ख्या है मिडल सिक्ख्या हायर जां सीनियर। सो ऑप्शन नंबर ऊड़ा सही है जी मुढ़ली सिक्ख्या होंदी है पहली जमात तो पंजवीं तक मुढ़ली सिक्ख्या दे नाल संबंधित है जी ऑप्शन नंबर ऊड़ा सही है। दो नंबर प्रश्न देखते हैं बेसिक सिक्ख्या किसकी देन है जी जिहड़ी बेसिक सिक्ख्या गी ये गल कि इंसान ने की सी जाकिर हुसैन ने की विनोद भावे ने की टैगोर ने या गांधी ने बेसिक सिक्ख्या की गल की सी जी महात्मा गांधी ने ऑप्शन नंबर सस्ता सही है जी महात्मा गांधी ही गल करता सी भी बच्चे नूं बेसिक सिक्ख्या दिओ ते काम नाल जोड़ो। गांधी अजिही जी गल करता सी भी जेकर उन्हूं सिक्ख्या देनी है नाल उन्हूं थोड़े थोड़े काम भी दिओ भी बूटियां च पाणी पाउणा पौधे लाने साफ सफाई करनी इस तरह की सिक्ख्या दे नाल संबंधित सीगा गांधी की जिहड़ी थ्योरी सी। तीन नंबर प्रश्न देखते हैं वह किरिया जो किसी उद्देश वल केंद्रित होवे की कहाउंदी है प्रेरणा कहाउंदी है रुचि उत्साह जां उत्सुकता उत्सुकता। सो वह किरिया जो किसी उद्देश वल प्रेरित केंद्रित होवे की कहाउंदी है जी हेठ लिखी ऑप्शनों के विचों आपां दसना है। सो ऑप्शन नंबर ऊड़ा सही है दोस्तों प्रेरणा कहाउंदी है जी वह जो किरिया किसी उद्देश नूं मुख रख के जां उद्देश वल केंद्रित होवे वह प्रेरणा होंदी है ऑप्शन नंबर ऊड़ा सही है जी। प्रेरणा नूं किन्ने भागां विच वंडिया गया दो तीन चार जां इक प्रेरणा नूं दो भागां विच वंडिया जांदा हमेशा ये याद रखियो ऑप्शन नंबर ऊड़ा सही है जी। अगला प्रश्न देखते हैं पांच नंबर जीवन के आरंभ तो 4 साल तक बच्चे का विकास होंदा है किन्ने प्रतिशत बच्चे का विकास हो जाता है मतलब जीवन के आरंभ का समा जिहड़ा 4 साल तक का तो उहदा किन्ना विकास हो चुकिया होंदा बच्चे का 20% 40-50 जां 10%। सो 4 साल तक ही पुछया पांच नंबर प्रश्न के अकॉर्डिंग सो यह 50% नाल जावांगे ऑप्शन नंबर ईडी सही है जी 50% है जिहड़ा बच्चे के जीवन का दे मुढ़ले 4 साल ने उहदे विच बच्चे का विकास हो जाता जी। 6 नंबर प्रश्न दोस्तों डैस ज्ञान के प्रवेश का द्वार हन मूँह नक् ज्ञान इंद्रियां जां पढ़ाई। सो ऑप्शनों के विचों लभनी आपां किहड़ी ऑप्शन ज्ञान के प्रवेश के द्वार के तौर पर मनी जाती है ऑप्शन नंबर ईडी सही है ज्ञान इंद्रिया ज्ञान के प्रवेश द्वार के तौर पर मनिया जाता है जी। 7 नंबर प्रश्न दोस्तों बच्चे का मुढ़ला स्कूल किहड़ा है परिवार है स्कूल समाज स्कूल या दोस्त। देखो कई बार सानू सारियां गल्लां इक्को जिहियां लगदियां ने बच्चे दे मुढ़ले मुढ़ला स्कूल ये परिवार दे नाल जावांगे आपां ऑप्शन नंबर ऊड़ा सही है कई बार इत्थे दोस्त दी थां ते सारे पाया होवे ना फिर भी असीं उलझ जाने आ। सो बच्चे दे मुढ़ले स्कूल मुढ़ला स्कूल आ जिहड़ा उह परिवार ही मन्निया जाऊ हमेशा मुढ़ला स्कूल। 8 नंबर प्रश्न देखते हैं बाल मनोविज्ञान की महत्ता है जी बच्चे नूं समझना पाठ विच सुधार मुलांकण जां सारे। सो बाल मनोविज्ञान एक बच्चे दे नाल संबंधित है गल बाल मनोविज्ञान की महत्ता हैगी
ਸੋ ਆਪਸ਼ਨ ਨੰਬਰ ਸੱਸਾ ਸਹੀ ਹੈ ਜੀ, ਸਾਰੀਆਂ ਆਪਸ਼ਨਾਂ ਸਹੀ ਨੇ। ਬੱਚੇ ਨੂੰ ਸਮਝਣਾ ਵੀ ਹੁੰਦਾ ਬਾਲ ਮਨੋਵਿਗਿਆਨ ਦੇ ਵਿੱਚ, ਪਾਠ ਦੇ ਵਿੱਚ ਸੁਧਾਰ ਕਰਨਾ ਹੁੰਦਾ ਬੱਚੇ ਦੇ ਅਕੋਰਡਿੰਗ, ਸੋ ਮੁਲਾਂਕਣ ਵੀ ਕਰਨਾ ਜ਼ਰੂਰੀ ਹੁੰਦਾ ਵੀ ਜਿਹੜਾ ਟੀਚਾ ਦਿੱਤਾ ਗਿਆ ਸੀ ਕੀ ਉਹ ਬੱਚੇ ਸਿੱਖੇ ਨੇ, ਸੋ ਕਿਹੜੀ ਪਹੁੰਚ 'ਤੇ ਪਹੁੰਚੇ ਨੇ ਬੱਚੇ। ਸੋ ਇਹ ਆਪਸ਼ਨਾਂ ਸਾਰੀਆਂ ਸਹੀ ਨੇ, ਆਪਸ਼ਨ ਨੰਬਰ ਸੱਸਾ ਸਹੀ ਹੈ ਜੀ। 9 ਨੰਬਰ ਪ੍ਰਸ਼ਨ ਕਰਦੇ ਹਾਂ, 3 ਸਾਲ ਦਾ ਬੱਚਾ ਕਿੰਨੇ ਪ੍ਰਤੀਸ਼ਤ ਬੋਲੀ ਸਮਝਣ ਦੇ ਯੋਗ ਹੋ ਜਾਂਦਾ ਜੀ? 3 ਸਾਲ ਦਾ ਬੱਚਾ ਇੱਕ ਛੋਟਾ, ਸੋ ਕਿੰਨੇ ਪ੍ਰਤੀਸ਼ਤ ਬੋਲੀ ਸਮਝਣ ਦੇ ਯੋਗ ਹੋ ਜਾਂਦਾ? ਥੋੜ੍ਹਾ ਜਿਹਾ ਛੋਟੇ ਬੱਚਿਆਂ ਵੱਲ ਧਿਆਨ ਕੇਂਦਰਿਤ ਕਰਕੇ ਨਾ ਉਹਨਾਂ ਦਾ ਦ੍ਰਿਸ਼ ਬਣਾ ਕੇ ਵੀ ਗੱਲਾਂ ਨੂੰ ਸਮਝ ਲਿਆ ਕਰੋ ਆਪਸ਼ਨਾਂ ਨੂੰ। ਇਸ ਤਰ੍ਹਾਂ ਦੀਆਂ 3 ਸਾਲ, 4 ਸਾਲ, 5 ਸਾਲ ਛੋਟੇ ਬੱਚਿਆਂ ਨਾਲ ਸੰਬੰਧਿਤ ਜਿਹੜੀਆਂ ਆਪਸ਼ਨਾਂ ਹੁੰਦੀਆਂ ਨੇ ਉਹ ਸਾਰੀਆਂ ਮਿਲਦੀਆਂ ਜੁਲਦੀਆਂ ਜੀਆਂ ਹੁੰਦੀਆਂ ਨੇ। ਸੋ ਆਪਾਂ 3 ਸਾਲ ਦਾ ਬੱਚਾ ਕਿੰਨੇ ਪ੍ਰਤੀਸ਼ਤ ਬੋਲੀ ਸਮਝਣ ਦੇ ਯੋਗ ਹੋ ਜਾਂਦਾ? 50, 60, 70 ਜਾਂ 90। ਸੋ 9 ਨੰਬਰ ਦੇ ਅਨੁਸਾਰ ਆਪਸ਼ਨ ਨੰਬਰ ਸੱਸਾ ਸਹੀ ਹੈ ਜੀ। ਜੇਕਰ ਬੱਚਾ 3 ਸਾਲ ਦਾ ਤਾਂ ਉਹ ਸਮਝਣ ਦੇ ਯੋਗ 90% ਗੱਲਾਂ ਸਮਝ ਜਾਂਦਾ ਹੈਗਾ ਜਿਹੜੀਆਂ ਉਹਦੇ 'ਤੇ ਕੇਂਦਰਿਤ ਹੁੰਦੀਆਂ ਨੇ, ਉਹਦੇ ਨਾਲ ਸੰਬੰਧਿਤ ਹੁੰਦੀਆਂ ਨੇ। ਅਗਲਾ ਪ੍ਰਸ਼ਨ 10 ਨੰਬਰ ਜੀ, ਕਿੰਨੇ ਸਾਲ ਦਾ ਬੱਚਾ ਸਾਰੇ ਵਿਅੰਜਨ ਅਤੇ ਸਵਰ ਬੋਲ ਸਕਦਾ? 6 ਸਾਲ ਦਾ, 7 ਸਾਲ ਦਾ, 5 ਸਾਲ ਦਾ ਜਾਂ 8 ਸਾਲ ਦਾ? ਸੋ ਕਿੰਨੇ ਸਾਲ ਦਾ ਬੱਚਾ ਹੁੰਦਾ ਜਦੋਂ ਸਾਰੇ ਵਿਅੰਜਨ ਅਤੇ ਸਵਰ ਬੋਲ ਸਕਦਾ ਜੀ? ਸੋ ਆਪਸ਼ਨ ਊੜਾ ਸਹੀ ਹੈ, 6 ਸਾਲ ਦਾ ਬੱਚਾ ਇਹ ਸਾਰੀਆਂ ਗੱਲਾਂ ਸਮਝਣ ਲੱਗ ਜਾਂਦਾ। ਸੋ 3 ਤੋਂ 6 ਸਾਲ ਦਾ ਦੇਖੋ ਮੁੱਢਲੀ ਬਾਲ ਅਵਸਥਾ, ਮਤਲਬ ਪ੍ਰੀ ਪ੍ਰਾਇਮਰੀ ਸਕੂਲ ਦਾ ਹੀ ਜਿਹੜਾ ਸਮਾਂ ਹੈਗਾ, ਇਹਦੇ ਵਿੱਚ ਆਪਾਂ ਇਹ ਬੱਚੇ ਨੂੰ ਅੱਖਰ ਪਹਿਚਾਣ ਹੀ ਕਰਾਉਣੀ ਹੁੰਦੀ ਹੈ। ਸੋ ਇੱਥੇ ਇਹ ਸਾਰੇ ਵਿਅੰਜਨ ਸਵਰ ਬੋਲ ਸਕਦਾ, ਇੱਥੋਂ ਥੋੜ੍ਹਾ ਰਿਲੇਟ ਕਰ ਲਿਆ ਕਰੋ ਗੱਲ ਨੂੰ। ਸੋ ਅਗਲਾ ਪ੍ਰਸ਼ਨ ਦੇਖਦੇ ਹਾਂ, 11 ਨੰਬਰ ਜੀ, ਕਿੰਨੇ ਮਹੀਨਿਆਂ ਦਾ ਬੱਚਾ ਆਪਣੇ ਨਾਮ ਪ੍ਰਤੀ ਪ੍ਰਕਿਰਿਆ ਦੇਣੀ ਸ਼ੁਰੂ ਕਰ ਦਿੰਦਾ? ਸੋ ਇੱਥੇ ਇਹ ਗਲਤੀ ਹੈ ਜੀ, ਇਹ ਸਾਲ ਨਹੀਂ ਲਿਖਿਆ ਹੋਇਆ, ਮਹੀਨੇ ਆ, ਮਹੀਨੇ ਨੋਟ ਕਰਿਓ। ਕਿੰਨੇ ਮਹੀਨਿਆਂ ਦਾ ਬੱਚਾ ਆਪਣੇ ਨਾਮ ਪ੍ਰਤੀਕਿਰਿਆ ਦੇਣੀ ਸ਼ੁਰੂ ਕਰ ਦਿੰਦਾ, ਮਤਲਬ ਜਦੋਂ ਉਹਨੂੰ ਬੁਲਾਉਣੇ ਆ ਉਹਦਾ ਨਾਮ ਲੈ ਕੇ ਤਾਂ ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਮੈਨੂੰ ਬੁਲਾਉਂਦੇ ਆ। ਕਿੰਨੇ ਕੁ ਮਹੀਨਿਆਂ ਦਾ ਹੁੰਦਾ? ਤਾਂ 6 ਮਹੀਨਿਆਂ ਦਾ ਬੱਚਾ ਪ੍ਰਤੀਕਿਰਿਆ ਦੇਣੀ ਸ਼ੁਰੂ ਕਰ ਦਿੰਦਾ ਆਪਣੇ ਨਾਮ ਦੇ ਪ੍ਰਤੀ ਜਦੋਂ ਉਹਨੂੰ ਕੋਈ ਬੁਲਾਉਂਦਾ ਹੈਗਾ। ਸੋ 11-12 ਨੰਬਰ ਪ੍ਰਸ਼ਨ ਦੋਸਤੋ, ਜਨਮ ਤੋਂ 3 ਮਹੀਨਿਆਂ ਦੀ ਉਮਰ ਵਿੱਚ ਵਿਚਕਾਰ ਇਹ ਕਰਦੇ ਹਨ, ਮਾਤਾ ਦੀ ਆਵਾਜ਼ ਪਛਾਣਦੇ ਨੇ ਬੱਚੇ, ਕੂ ਕੂ ਕਰਨਾ, ਬੋਲਣ ਵਾਲੇ ਦੇ ਮੂੰਹ ਵੱਲ ਦੇਖਣਾ, ਸਾਰੇ ਜੋ 3 ਕੁ ਮਹੀਨਿਆਂ ਦਾ ਬੱਚਾ ਹੋ ਜਾਂਦਾ ਤਾਂ ਇਹ ਸਾਰੀਆਂ ਹੇਠ ਲਿਖੀਆਂ ਆਪਸ਼ਨਾਂ ਦੇ ਅਕੋਰਡਿੰਗ ਉਹ ਗਤੀਵਿਧੀ ਕਰਦਾ, ਐਕਟੀਵਿਟੀ ਕਰਦਾ। ਜਨਮ ਤੋਂ 3 ਮਹੀਨਿਆਂ ਦਾ ਬੱਚਾ ਹੁੰਦਾ ਤਾਂ ਉਹਨੂੰ ਜੇ ਉਹਦੀ ਮੰਮੀ ਦੀ ਆਵਾਜ਼ ਉਹ ਪਹਿਚਾਣ ਲੈਂਦਾ, ਉਹਦਾ ਕਾਰਨ ਇਹ ਹੁੰਦਾ ਵੀ ਗਰਭ ਦੇ ਵਿੱਚ ਵੀ ਜਦੋਂ ਉਹਦੀ ਮਾਤਾ ਬੋਲਦੀ ਹੈ ਤਾਂ ਉਹਨੂੰ ਸੰਕੇਤ ਹੁੰਦਾ ਰਹਿੰਦਾ, ਜੁੜ ਜਾਂਦਾ ਉਸ ਆਵਾਜ਼ ਦੇ ਨਾਲ, ਕੂ ਕੂ ਕਰਦਾ, ਵੱਖ ਵੱਖ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਜੋ ਮੀਨਿੰਗਫੁੱਲ ਨਹੀਂ ਹੁੰਦੀਆਂ। ਸੋ ਬੋਲਣ, ਜੇ ਕੋਈ ਬੋਲ ਰਿਹਾ ਤਾਂ ਉਹਦੇ ਮੂੰਹ ਵੱਲ ਦੇਖਦਾ ਹੈਗਾ ਬੱਚਾ। ਸੋ ਆਪਸ਼ਨ ਨੰਬਰ 7-7 ਸਾਰੇ ਇਹ ਸਹੀ ਹੈ ਜੀ। 13 ਨੰਬਰ ਪ੍ਰਸ਼ਨ ਦੇਖਦੇ ਹਾਂ ਜੀ, ਡੈਸ਼ ਦਾ ਮੰਨਣਾ ਹੈ ਕਿ 2 ਸਾਲ ਦਾ ਬੱਚਾ 272 ਸ਼ਬਦ ਬੋਲਦਾ ਹੈ। ਸੋ ਇਹ ਮਨੋਵਿਗਿਆਨੀ ਕਿਹੜਾ ਸੀ ਜਿਹੜਾ ਕਹਿੰਦਾ ਸੀ 2 ਸਾਲ ਦਾ ਜਦੋਂ ਬੱਚਾ ਹੋ ਜਾਵੇ ਤਾਂ ਉਹ 272 ਸ਼ਬਦ ਬੋਲਦਾ ਲਗਭਗ? ਤਾਂ ਸਮਿਥ ਨੇ ਕਿਹਾ ਹੈ, ਬਰੂਨਰ ਨੇ, ਪਿਆਜੇ ਨੇ, ਗੋਸਕੀ ਨੇ। ਸੋ ਸਮਿਥ ਇਹ ਗੱਲ ਕਰਦਾ ਹੁੰਦਾ ਸੀ ਜੀ। ਸੋ ਵੱਖ ਵੱਖ ਮਨੋਵਿਗਿਆਨੀਆਂ ਦਾ ਨਾ ਵੱਖ ਵੱਖ ਤੌਰ 'ਤੇ ਮੰਨਣਾ ਹੈਗਾ। ਸੋ ਇਸ ਤਰ੍ਹਾਂ ਦੀਆਂ ਆਪਸ਼ਨਾਂ ਦੇ ਵਿੱਚ ਉਲਝਣ ਤਾਣੀ ਵੀ ਹੁੰਦੀ ਆ ਵੀ ਹਰ ਇੱਕ ਮਨੋਵਿਗਿਆਨ ਦੀ ਡੈਫੀਨੇਸ਼ਨ ਅਲੱਗ ਹੈਗੀ। ਕੋਈ ਇੱਕ ਮਹੀਨਾ ਪਿੱਛੇ ਦੀ ਗੱਲ ਕਰ ਦਿੰਦਾ, ਕੋਈ 1 ਮਹੀਨਾ ਅੱਗੇ ਦੀ ਗੱਲ ਕਰ ਦਿੰਦਾ। ਸੋ ਇਹਨਾਂ ਪ੍ਰਸ਼ਨਾਂ ਦੇ ਵਿੱਚ ਉਲਝਣ ਦੀ ਗੱਲ ਵੀ ਬਣੂਗੀ, ਗ੍ਰੇਸ ਅੰਕਾਂ ਦੀ ਗੱਲ ਵੀ ਬਣੂਗੀ ਜੇਕਰ ਐਗਜ਼ਾਮੀਨਰ ਇਸ ਤਰ੍ਹਾਂ ਦੇ ਪ੍ਰਸ਼ਨ ਪੇਪਰ ਦੇ ਵਿੱਚ ਪਾਊਗਾ। ਸੋ ਸਮਿਥ ਇਹ ਗੱਲ ਕਹਿੰਦਾ ਸੀ, ਪਰ ਜੇ ਇਹ ਢੁਕਵੀਂ ਆ ਜੇ, ਸਮਿਥ ਇਹ ਬਿਲਕੁਲ ਗੱਲ ਇਹ ਪੱਕੀ ਹੈ ਵੀ ਸਮਿਥ ਇਹੀ ਗੱਲ ਕਹਿੰਦਾ ਸੀ ਵੀ 2 ਸਾਲ ਦਾ ਬੱਚਾ 272 ਸ਼ਬਦ ਬੋਲਦਾ, ਤਾਂ ਇੱਥੇ ਇਹ ਸਮਿਥ ਸਹੀ ਹੈ ਜੀ ਬਿਲਕੁਲ। 14 ਨੰਬਰ ਪ੍ਰਸ਼ਨ ਦੇਖਦੇ ਹਾਂ, ਜਨਮ ਲੈਂਦੇ ਸਮੇਂ ਬੱਚੇ ਦਾ ਡੈਸ਼ ਉਸਦੇ ਜਿਉਂਦੇ ਹੋਣ ਦਾ ਸਬੂਤ ਹੈ, ਪਿਆਰ, ਗਿਆਨ, ਰੋਣਾ, ਸੋਹਣਾਪਣ, ਤੁਸੀਂ ਜਾਣਦੇ ਹੋ ਇਹ ਗੱਲ। ਜੇਕਰ ਬੱਚਾ ਰੋਂਦਾ ਹੈ ਜਨਮ ਲੈਂਦੇ ਸਮੇਂ, ਬੱਚਾ ਜਦੋਂ ਰੋਂਦਾ ਜਨਮ ਲੈਣ ਤੋਂ ਬਾਅਦ ਤਾਂ ਉਹਦੇ ਜਿਉਂਦੇ ਹੋਣ ਦਾ ਸਬੂਤ ਹੁੰਦਾ ਰੋਣਾ। ਜੇਕਰ ਉਹ ਰੋਊਗਾ ਨਹੀਂ ਤਾਂ ਉਹਦੇ ਵਿੱਚ ਕੋਈ ਪ੍ਰੋਬਲਮ ਦਾ ਸੰਕੇਤ ਹੋਊਗਾ, ਰੋਣ ਨਾਲ ਉਹਦੇ ਫੇਫੜੇ ਖੁੱਲ੍ਹਦੇ ਆ ਅਤੇ ਪਤਾ ਲੱਗਦਾ ਮਤਲਬ ਵੀ ਬੱਚਾ ਜਿਉਂਦਾ ਹੈਗਾ, ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖਦੇ ਹਾਂ, 15 ਨੰਬਰ, ਬੱਚਿਆਂ ਸੰਬੰਧੀ ਜਾਣਕਾਰੀ ਵੱਖ ਵੱਖ ਸਰੋਤਾਂ ਰਾਹੀਂ ਪ੍ਰਾਪਤ ਕੀਤੀ ਜਾਂਦੀ ਹੈ ਜਿਸ ਦਾ ਵਰਣਨ ਇਸ ਪ੍ਰਕਾਰ ਹੈ, ਨਿਰੀਖਣ ਰਾਹੀਂ, ਇੰਟਰਵਿਊ ਰਾਹੀਂ, ਕੇਸ ਸਟੱਡੀ ਰਾਹੀਂ ਜਾਂ ਸਾਰੇ? ਸੋ ਬੱਚਾ ਇੱਕ ਉਹਦੇ ਸੰਬੰਧੀ ਜਦੋਂ ਆਪਾਂ ਜਾਣਕਾਰੀ ਲੈਣੀ ਹੈ ਉਹ ਕਿਹੜੇ ਸਰੋਤ ਵਰਤੇ ਜਾਣਗੇ, ਜੋ ਨਿਰੀਖਣ ਦਾ ਸਰੋਤ ਵਰਤਿਆ ਜਾਊਗਾ, ਇੰਟਰਵਿਊ ਦਾ ਸਰੋਤ, ਕੇਸ ਸਟੱਡੀ ਦਾ ਜਾਂ ਸਾਰੇ ਵਰਤੇ ਜਾਣਗੇ? ਸੋ ਆਪਸ਼ਨ ਨੰਬਰ ਸੱਸਾ ਸਹੀ ਹੈ ਜੀ, ਸਾਰਿਆਂ ਦੇ ਨਾਲ ਜਾਵਾਂਗੇ ਆਪਾਂ, ਆਪਸ਼ਨ ਸੱਸਾ ਸਹੀ ਹੈ ਜੀ। 16 ਨੰਬਰ ਪ੍ਰਸ਼ਨ ਦੋਸਤੋ,
ਪਾਠਕ੍ਰਮ ਵਿੱਚ ਗਤੀਵਿਧੀਆਂ ਬੱਚੇ ਦੇ ਡੈਸ਼ ਦੇ ਵਿੱਚ ਵਾਧਾ ਕਰਦੀਆਂ ਨੇ, ਸਿਰਜਣਾਤਮਕਤਾ ਵਿੱਚ ਵਾਧਾ ਕਰਦੀਆਂ ਨੇ। ਪਾਠਕ੍ਰਮ ਹੈ ਇੱਕ, ਉਹਦੇ ਵਿੱਚ ਜਿਹੜੀਆਂ ਆਪਾਂ ਗਤੀਵਿਧੀਆਂ ਕਰਾਉਣੀਆਂ ਆ ਉਹ ਬੱਚੇ ਦੇ ਕਿਹਦੇ ਵਿੱਚ ਵਾਧਾ ਕਰਦੀਆਂ, ਗਤੀਵਿਧੀਆਂ ਜਿਹੜੀਆਂ ਪਾਠਕ੍ਰਮ ਦੇ ਵਿੱਚ ਸ਼ਾਮਿਲ ਕਰਦੇ ਆਪਾਂ ਗਤੀਵਿਧੀਆਂ। ਸੋ ਸਿਰਜਣਾਤਮਕਤਾ, ਕਲਪਨਾ, ਅੱਖਾਂ ਅਤੇ ਤਾਲ, ਹੱਥਾਂ ਵਿੱਚ ਤਾਲਮੇਲ ਕਰਨਾ ਜਾਂ ਸਾਰੇ। ਸੋ ਆਪਸ਼ਨ ਨੰਬਰ ਸੱਸਾ ਆਊਗਾ ਜੀ, ਸਾਰੀਆਂ ਆਪਸ਼ਨਾਂ ਸਹੀ ਨੇ। ਸਿਰਜਣਾਤਮਕਤਾ ਵੀ ਬਣਦੀ ਹੈ, ਕਲਪਨਾ ਸ਼ਕਤੀ ਵੀ ਵੱਧਦੀ ਹੈ ਬੱਚੇ ਦੀ ਗਤੀਵਿਧੀਆਂ ਦੇ ਨਾਲ, ਹੱਥਾਂ ਅਤੇ ਅੱਖਾਂ ਦੇ ਵਿੱਚ ਤਾਲਮੇਲ ਵੀ ਪੈਦਾ ਹੁੰਦਾ ਜਦੋਂ ਪਾਠਕ੍ਰਮ ਦੇ ਵਿੱਚ ਆਪਾਂ ਵੱਖ ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਕਰਾਉਂਦੇ ਹਾਂ। ਐਂਟੀਟੀ ਕਰਨ ਵੇਲੇ ਇੱਕ ਬੜੀ ਫੇਮਸ ਹੋਈ ਸੀ ਗੱਲ, ਡੁੱਬਣ ਅਤੇ ਤੈਰਨ ਦੀ ਗਤੀਵਿਧੀ ਕਰਾਉਣੀ, ਤਾਂ ਇਹਦੇ ਨਾਲ ਉਹਦੀ ਸਿਰਜਣਾ ਸ਼ਕਤੀ ਵੀ ਵਧੀ, ਕਲਪਨਾ ਸ਼ਕਤੀ ਵੀ ਵਧੀ, ਅੱਖਾਂ ਅਤੇ ਹੱਥਾਂ ਦਾ ਤਾਲਮੇਲ ਵੀ ਬਣਿਆ। ਸੋ ਛੋਟੀਆਂ ਛੋਟੀਆਂ ਗੱਲਾਂ ਇਹ ਗਤੀਵਿਧੀਆਂ ਕਰਾਉਂਦੇ ਆ ਜਦੋਂ, ਸੋ ਉਹਦੇ ਨਾਲ ਇਹ ਸਾਰੀਆਂ ਆਪਸ਼ਨਾਂ ਦੇ ਮੁਤਾਬਕ ਆਪਸ਼ਨ ਨੰਬਰ ਸੱਸਾ ਸਹੀ ਹੈ ਜੀ। 17 ਨੰਬਰ ਪ੍ਰਸ਼ਨ ਦੋਸਤੋ, ਮਨਟੈਂਸਰੀ ਪੱਧਤੀ ਕਿਸਨੇ ਦਿੱਤੀ ਸੀ? ਇਹ ਤੁਹਾਨੂੰ ਸਭ ਨੂੰ ਪਤਾ, ਮਨਟੈਂਸਰੀ ਨੇ ਦਿੱਤੀ ਸੀ, ਡਾਕਟਰ ਮਨਟੈਂਸਰੀ ਨੇ ਦਿੱਤੀ ਸੀ ਜੀ, ਇਹ ਇਟਲੀ ਦੀ ਰਹਿਣ ਵਾਲੀ ਸੀ ਇਹ। 18 ਨੰਬਰ ਪ੍ਰਸ਼ਨ, ਗਤੀਆਤਮਕ ਵਿਕਾਸ ਡੈਸ਼ ਵਿਕਾਸ 'ਤੇ ਨਿਰਭਰ ਕਰਦਾ ਹੈ? ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਆ, ਗਤੀਆਤਮਕ ਵਿਕਾਸ ਆ ਜਿਹੜਾ ਡੈਸ਼ ਵਿਕਾਸ 'ਤੇ ਨਿਰਭਰ ਕਰਦਾ, ਸਮਾਜਿਕ ਅਤੇ ਬੌਧਿਕ ਅਤੇ ਸਰੀਰਕ ਜਾਂ ਮਾਨਸਿਕ। ਸੋ ਦੋਸਤੋ ਆਪਸ਼ਨ ਨੰਬਰ ਈੜੀ ਸਹੀ ਹੈ ਜੀ, ਸਰੀਰਕ ਵਿਕਾਸ ਦੇ ਨਾਲ ਸੰਬੰਧਿਤ ਹੁੰਦਾ ਗਤੀਆਤਮਕ ਵਿਕਾਸ। 19 ਨੰਬਰ ਪ੍ਰਸ਼ਨ, ਅੱਜ ਦੇ ਵੀਡੀਓ ਲੈਕਚਰ ਦਾ ਆਪਣਾ ਆਖਰੀ ਪ੍ਰਸ਼ਨ ਹੈ, ਜੇਕਰ ਦੋਸਤਾਂ ਨੇ ਹਲੇ ਵੀ ਐਨਟੀਟੀ ਦੇ ਨੋਟਸ ਲੈਣੇ ਹੋਣ ਤਾਂ ਤੁਸੀਂ ਸਾਡੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ, ਸਿੱਧੇ ਵੀ ਪਰਚੇਜ਼ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਉੱਤੋਂ ਲਿੰਕ ਬਣਵਾਉਣਾ ਸਿੱਧਾ ਤਾਂ ਸਾਡੇ 98 ਵਾਲੇ ਨੰਬਰ 'ਤੇ, ਤੁਸੀਂ ਤੁਹਾਨੂੰ ਦੋ ਨੰਬਰ ਕਈ ਵਾਰ ਨੋਟ ਕਰਵਾਏ ਆ, ਗਰੁੱਪਾਂ ਦੇ ਵਿੱਚ ਮੈਸੇਜ ਵੀ ਪਾਏ ਹੋਏ ਨੇ, ਤੁਸੀਂ ਗਰੁੱਪ ਦੇ ਵਿੱਚ ਜਾ ਕੇ ਮੈਸੇਜ ਪੜ੍ਹ ਸਕਦੇ ਹੋ। 98 784 86 474 'ਤੇ ਤੁਸੀਂ 400 ਡਿਸਕਾਊਂਟ ਦਿੱਤਾ ਹੋਇਆ ਆਪਾਂ ਹੁਣ ਤੁਹਾਨੂੰ, ਕਿਉਂਕਿ ਕੱਚੇ ਅਧਿਆਪਕ ਇਹਦੇ ਵਿੱਚ ਸ਼ਾਮਿਲ ਨੇ, ਇਸ ਪੇਪਰ ਨੂੰ ਦੇਣ ਦੇ ਵਿੱਚ ਕੱਚੇ ਅਧਿਆਪਕਾਂ ਨਾਲ ਬੜਾ ਸ਼ੋਸ਼ਣ ਕੀਤਾ ਹੋਇਆ ਸਰਕਾਰ ਨੇ। ਸੋ 6,000 7,000 8,000 ਤਨਖਾਹ ਗਈ, ਸੋ ਗੁਜ਼ਾਰੇ ਕਰਨੇ ਔਖੇ ਹੋ ਜਾਂਦੇ ਨੇ, ਅਤੇ ਸੋ ਇਸ ਲਈ ਆਪਾਂ ਡਿਸਕਾਊਂਟ ਦਿੱਤਾ ਹੋਇਆ, ਸਿਰਫ 400 ਰੁਪਏ ਦੇ ਵਿੱਚ ਤੁਸੀਂ ਐਨਟੀਟੀ ਦੇ ਨੋਟਸ ਲੈ ਸਕਦੇ ਹੋ। ਜੇਕਰ ਹੁਣ ਤੁਹਾਡੇ ਕੋਲ 6 ਦਿਨ, ਅੱਜ ਹੋ ਗਈ 14-15 ਤਰੀਕ ਹੋ ਗਈ, 14 ਤਰੀਕ, ਅਤੇ ਤੁਹਾਡੇ ਕੋਲ ਹਾਲੇ ਵੀ 6 ਦਿਨ ਹੈਗੇ ਨੇ ਪੇਪਰ ਦੀ ਤਿਆਰੀ ਕਰਨ ਵਾਸਤੇ, 6 ਦਿਨਾਂ ਦੇ ਵਿੱਚ ਤੁਸੀਂ 60 ਨੰਬਰ ਦਾ ਜਿਹੜਾ ਪਾਰਟ ਹੈ ਜੇਕਰ ਮੱਥ ਕੇ ਸਿਰਫ ਇਸੇ ਨੂੰ ਪੜ੍ਹੋ ਤਾਂ ਤੁਹਾਡੀ ਸਾਡੇ ਨੋਟਸਾਂ ਦੇ ਵਿੱਚੋਂ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਹੋ ਸਕਦੀ ਹੈ। ਵਾਅਦੇ ਨਾਲ ਗੱਲ ਕਰਦੇ ਹਾਂ ਵੀ ਜਿੰਨਾ ਅਸੀਂ 60 ਨੰਬਰ ਪਾਰਟ ਨੂੰ ਕਵਰ ਕੀਤਾ ਹੋਇਆ, ਜੇ ਤੁਸੀਂ ਇਹ 6 ਦਿਨ ਪੜ੍ਹੋ, 5 ਦਿਨ ਵੀ ਟਿਕਾਈ ਨਾਲ ਪੜ੍ਹ ਲਓ ਸਾਡੇ ਨੋਟਸ, ਤਾਂ ਤੁਹਾਡੀ ਤਿਆਰੀ ਜਿਹੜੀ ਸਾਡੇ ਨੋਟਸਾਂ ਮੁਤਾਬਕ 100% ਹੋ ਜੂਗੀ, 100%। ਅਸੀਂ ਇਹਨਾਂ ਨੂੰ ਲੈਂਥੀ ਨਹੀਂ ਬਣਾਇਆ ਹੋਇਆ, ਇਹ ਸ਼ੋਰਟ ਦੇ ਵਿੱਚ ਬਣਾਏ ਹੋਏ ਨੇ, 60 ਨੰਬਰ ਦਾ ਪਾਰਟ ਆ ਜਿਹੜਾ, 2 ਦੀ ਪੁਆਇੰਟ ਗੱਲ ਕੀਤੀ ਹੋਈ ਆ ਵੀ ਇਨਸਾਨ ਦੇ ਸਮਝ ਆ ਜਾਵੇ, ਜ਼ਿਆਦਾ ਸਮਾਂ ਖਰਾਬ ਨਾ ਹੋਵੇ, ਤਾਂ ਤੁਸੀਂ ਸਿਰਫ 400 ਪੇ ਕਰੋ, 98 784 86 474 ਇਸ ਨੰਬਰ 'ਤੇ 400 ਦੇਣਾ ਜੀ ਤੁਸੀਂ ਸਿਰਫ, ਅਤੇ 90 ਵਾਲੇ ਨੰਬਰ 'ਤੇ ਸਕਰੀਨ ਪਿੱਛੋਟ ਭੇਜ ਦਿਓ, 90 414 ਇਸ਼ੂ ਵਾਲ ਅਵਸਥਾ।